ਅਸਲਾਮੁਅਲੈਕੁਮ। ਉਮੀਦ ਕਰਦਾ ਤੁਸੀਂ ਸਾਰੇ ਖਰੀਏ ਦੇ ਨਾਲ ਹੋਗੇ। ਅੱਜ ਮੈਂ ਆਪਣੀ ਵੀਡੀਓ ਦੇ ਅੰਦਰ ਤੁਹਾਨੂੰ ਦੱਸਾਂਗਾ ਪੁਰਾਣੇ ਟਾਇਰ ਦੇ ਨਾਲ ਗਮਲਾ ਕਿਵੇਂ ਬਣਾਇਆ ਜਾਂਦਾ ਹੈ। ਬੜਾ ਹੀ ਆਸਾਨ ਹੈ, ਮੇਰੀ ਵੀਡੀਓ ਪੂਰੀ ਵੇਖਣਾ ਤੁਹਾਨੂੰ ਸਮਝ ਲੱਗ ਜਾਏਗੀ ਕਿ ਗਮਲਾ ਬਣਦਾ ਕਿਵੇਂ। ਉਸ ਤੋਂ ਬਾਅਦ ਤੁਸੀਂ ਪੇਂਟ ਵੀ ਕਰ ਸਕਦੇ ਹੋ। ਉਹਨੂੰ ਕਿਸੇ ਭਰਾ ਦੀ ਫਰਮਾਇਸ਼ ਸੀ, ਵੇਖੋ ਅੱਜ ਮੈਂ ਗਮਲਾ ਬਣਾਉਣ ਲੱਗਾ ਅਤੇ ਦੱਸਦਾ ਤੁਹਾਨੂੰ ਕਿਵੇਂ ਬਣਦਾ ਹੈ। ਲਓ ਜੀ, ਹੁਣ ਮੈਂ ਡਿਜ਼ਾਇਨ ਬਣਾਉਣ ਲੱਗਾ। ਤੁਸੀਂ ਕੋਈ ਵੀ ਡਿਜ਼ਾਇਨ ਬਣਾ ਸਕਦੇ ਹੋ। ਇਹ ਵੇਖੋ ਕਿੱਲਾਂ ਦੇ ਨਾਲ ਡਿਜ਼ਾਇਨ ਅਤੇ ਫਿਰ ਇਹਦੀ ਕਟਾਈ ਹੋਏਗੀ। ਬਹੁਤ ਹੀ ਆਸਾਨ ਤਰੀਕਾ ਜੇ। ਇਸੇ ਤਰ੍ਹਾਂ ਤੁਸੀਂ ਸਾਰੇ ਡਿਜ਼ਾਇਨ ਡਿਫਰੈਂਟ ਰੰਗ ਦਾ ਵੀ ਬਣਾ ਸਕਦੇ ਹੋ, ਇਹਦੇ ਕੋਈ ਬੜਾ ਮਸਲਾ ਨਹੀਂ। ਜਿਸ ਟਾਈਮ ਬਣੇਗਾ ਤਾਂ ਤੁਹਾਨੂੰ ਪਤਾ ਚੱਲ ਜਾਏਗਾ ਅਤੇ ਖੂਬਸੂਰਤ ਫੁੱਲ ਜਿਹਾ ਬਣ ਜਾਏਗਾ। ਲਓ ਜੀ, ਹੁਣ ਟਾਇਰ ਨੂੰ ਮੈਂ ਕੱਟਣ ਲੱਗਾ। ਤੁਸੀਂ ਕੋਈ ਵੀ ਚੀਜ਼ ਲੈ ਸਕਦੇ ਹੋ, ਮੇਰੇ ਕੋਲ ਤਾਂ ਛੁਰੀ ਹੈਗੀ ਇਸ ਟਾਈਮ। ਕੰਮ ਬੜਾ ਖਤਰਨਾਕ ਹੈ, ਸੇਫਟੀ ਜ਼ਰੂਰੀ। ਥੱਕ ਗਿਆ ਜੀ। ਇਸੇ ਤਰੀਕੇ ਨਾਲ ਤੁਸੀਂ ਪੂਰੇ ਟਾਇਰ ਨੂੰ ਕੱਟਣਾ ਅਤੇ ਬਹੁਤ ਜਲਦਬਾਜ਼ੀ ਨਹੀਂ ਕਰਨੀ, ਵਰਨਾ ਤੁਸੀਂ ਆਪਣਾ ਹੱਥ ਵੀ ਕੱਟ ਸਕਦੇ ਹੋ ਇਹਦੇ ਨਾਲ। ਲਓ ਜੀ, ਇਸ ਤਰ੍ਹਾਂ ਹੀ ਤੁਸੀਂ ਸਾਰਾ ਟਾਇਰ ਨੂੰ ਕੱਟਣਾ, ਪਰ ਛੁਰੀ ਦਾ ਹੀ ਤਾਂ ਹੱਥ ਜ਼ਰੂਰੀ ਹੈ, ਕਿਤੇ ਤੁਸੀਂ ਆਪਣਾ ਹੱਥ ਨਾ ਕੱਟ ਲੈਣ। ਆਹ ਵੇਖ ਲਓ, ਠੀਕ ਹੈ ਸਰ। ਥੱਕ ਗਿਆ ਭਾਈ ਜੀ, ਬਹੁਤ ਮਿਹਨਤ ਦਾ ਕੰਮ ਹੈ, ਇੱਕ ਟਾਇਰ ਨੂੰ ਬਣਾਉਣਾ ਬਹੁਤ ਹੀ ਮਿਹਨਤ ਦਾ ਕੰਮ। ਹੁਣ ਭਾਈ ਹੋਰਾਂ ਕਿਹਾ ਸੀ, ਮੈਂ ਕਿਹਾ ਬਣਾ ਹੀ ਦਈਏ ਇੱਕ ਟਾਇਰ। ਥੱਕ ਗਿਆ ਜੀ, ਇੱਕ ਮਿੰਟ ਬ੍ਰੇਕ ਕਰਦਾ, ਉਹਦੇ ਤੋਂ ਬਾਅਦ ਫਿਰ ਕੰਮ ਸ਼ੁਰੂ ਕਰੇਗਾ। ਦੇਸੀ ਤਰੀਕਾ, ਦੇਸੀ ਗੈਰੇਜ ਤੇ ਦੇਸੀ ਕੰਮ। ਥੋੜੀ ਰਹਿ ਗਿਆ, ਬਣਾ ਲਿਆ ਬਿਲਕੁਲ। ਥੱਕ ਗਿਆ ਜੀ ਬਿਲਕੁਲ, ਬਹੁਤ ਥੱਕ ਗਿਆ। ਕੱਟ ਕੱਟ ਕੇ ਨਾ ਤਿਆਰ ਬਣਾ ਵੀ ਨਾ ਕਿਹੜਾ ਇਹ ਬਤਾ ਗਾ। ਖਰਚਾ ਕੋਈ ਨਹੀਂ, ਪੁਰਾਣਾ ਟਾਇਰ ਲਓ ਅਤੇ ਬਣਾਓ, ਗਾਰਡਨ ਨੂੰ ਸਜਾਓ। ਇਹ ਅਜੇ ਇੱਕ ਪਾਰਟ ਕੰਪਲੀਟ ਹੋਇਆ ਜੀ।
फुल तो मैं बना लिया, लगता भी ठीक है। तो मैं तुम दसागा यह है बॉटम वाला पीस है जरा गमले के तले जाना। असल काम हूँ शुरू होएगा, इनू इन साइड आउट करना है। हूँ यह शेप वेख रहे हो तुम, यह अजे कंप्लीट नहीं है, हूँ हिम्मत का ज़्यादा काम होना है। यह टायर अंदरली साइड बाहरली साइड तक कढ़नी है, वेखो निकलती भी है मेरे को, खाली गल नहीं करी जाना। वीडियो पूरी वेखनी जी, वीडियो पूरी वेखोगे तो तुम खुद बना लोगे। छुरी का काम खत्म हो गया, छुरी में रखन चलिया अंदर। इनू देना गोडे थले, गोडा पसाब सू के अंदर बाहर करना। वेखो और तो मेन तो काम होएगा, क्योंकि उत्ते असल काम होने शुरू होना जी। पढ़ना की मैं बड़ा औखे तरीके दे नाल अगे मैं एक दो कट चुके हैं। गमला रेडी हो गया है। पेंट आने तो बाद और भी खूबसूरत हो जाएगा। तुसी डिफरेंट डिजाइन भी बना सकते हो, कोई जरूरी नहीं एक डिजाइन। यह अज का साड़ा गैरेज का काम। तो अगर तुम्हें मेरी वीडियो पसंद है प्लीज उन्हें लाइक तो शेयर जरूर करना, तो सबसक्राइब भी जरूर करना। अगर नहीं सबसक्राइब करोगे तो अपनी मर्जी। ज़्यादा चाहता अगली वीडियो वास्ता फिर मिलांगे।